दोस्तों बच्चे पूछ रहे हैंगे नर्सिस जीएनएम एएनएम बीएससी नर्सिंग एमएससी नर्सिंग पीएचडी नर्सिंग जो आरएन बनना चाहदियां हैगियां कनाडा विच कि एनएनएएस की चीज़ है। नेशनल नर्सिंग असैसमेंट सर्विस कहिंदे आ इहनूं, कनाडा दी बॉडी है एनएनएएस। फिलहाल 1 जुलाई 2020 नूं इहदा ऑफिस बंद है, पर रेगुलर आवर्स जिहड़े 2 जुलाई 2020 तों फिर दोबारा शुरू हो जाएंगे। तो जिन्हां दी कोविड दौरान एक्सपायर हो गई है एक्सपायरी डेट एप्लीकेशन दी, उन्हां नूं भी एनएनएएस ने सितंबर 30, 2020 तक वैलिड करता हैगा। तो एनएनएएस हुण आयल्स दे टेस्ट इलैक्ट्रॉनिकली रिसीव कर रहा हैगा। तो नैशनल नर्सिंग असैसमेंट सर्विस, इनू कदे भी कन्फ्यूज़ नहीं करना वैस नाल या आईकास नाल या ईसीए नाल। इहदा काम हैगा कि तुसी इंटरनेशनल एजुकेटेड नर्स हो, इंडिया तो, पाकिस्तान तो या कितों भी इंटरनेशनल एजुकेटेड नर्सिंग का कोर्स किया, एक्सपीरियंस लिया हैगा, आयल्स किया हैगा या नहीं किया हैगा, तां तुसी अपनी आरएन तक पहुँचना है, रजिस्टर्ड नर्स कनेडा बनना है या एलपीएन बनना है, लिशेंशिएट प्रैक्टिकल नर्स बनना है या स्कैट्रिक नर्स बनना है, तो तुहानू एनएनएएस कोल असैसमेंट करवानी पैंदी हैगी। नैशनल नर्सिंग असैसमेंट जिहड़ी है इज़ ए कनेडियन नॉट फॉर प्रॉफिट ऑर्गनाइजेशन दैट ऑफर ए स्ट्रीमलाइन प्रोसैस फॉर इंटरनेशनल एजुकेटेड नर्सिज। आईईएन का मतलब होंदा इंटरनेशनल एजुकेटेड नर्सिज, जिन्हां ने नर्सिंग का कोर्स किया होवे कनेडा नूं छड्ड के कितों होर, ते कैंडिडेट नूं फिर डॉक्यूमेंट सबमिट करने पैंदे हैगे। तां इफ यू आर एन इंटरनेशनल रजिस्टर्ड नर्स एंड यू विश टू वर्क एज नर्स इन कनेडा, अगर तुसीं काम करना चाहते हो नर्स दे तौर पर, तां फिर एनएनएएस नूं अप्लाई करना पड़ेगा। यू विल नीड टू कंप्लीट एन एप्लीकेशन विद एनएनएएस। इहदी वैबसाइट पर जाओ nnas.ca, तुहानूं सारी चीज़ां पता लगनगियां। यू मे अपलाई फॉर लसेंस इन कनेडियन प्रोविंस, तुसीं अपनी चॉइस का कनेडियन प्रोविंस ऑफ यूअर चॉइस एज ए रजिस्टर्ड नर्स ले सकते हो, या लसेंस प्रैक्टिकल नर्स के तौर पर लै सकते हो, या रजिस्टर्ड स्कैट्रिक नर्स के तौर पर रह सकते हो। तुसीं इहदी एप्लीकेशन एप्लीकेंट हैंडबुक डाउनलोड कर सकते हैगे। तो तुहानूं अगर कोई सपोर्ट ऑनलाइन चाहिए है एनएनएएस वास्ते, तो तुसीं उन्हां नूं मैसेज भी कर सकते हो उन्हां दी वैबसाइट पर जाके। हुण दोस्तों आम तौर पर यह पूछा जाता हैगा कि एनएनएएस जिहड़ा हैगा बेसिकली हुंदा की है, उह तां मैं तुहानूं दसदा कि रजिस्टर्ड नर्स या प्रैक्टिकल नर्स बनना हैगा या स्कैट्रिक नर्स बनना हैगा, तुसीं इंडिया तो जीएनएम या बीएससी नर्सिंग कीती है, तां इह असैस करदी है, ये बॉडी देखती है कि तुहाडी एजुकेशन नूं असैस करेगी, तुहाडी एक्सपीरियंस नूं करेगी, ते तुहाडी रजिस्ट्रेशन जिहड़ी वैस है, आईकास है, आईसीएस है, वो बिल्कुल डिफरेंट है। उहदे ते अलग ऑडियो बनावांगे, वीडियो शायद बनाइए। एनएनएएस जिहड़ी हैगी उन्हें की करना है, उन्हें तुहाडे एजुकेशन नूं, विद्या नूं, तुहाडी एक्सपीरियंस नूं, उस नूं, ते थर्ड रजिस्ट्रेशन नूं करना हैगा असैस। तो इहदा जिहड़ा एप्लीकेशन प्रोसैस है वह तकरीबन 1 साल तक चलता हैगा। तो इहदे विच की करना पैंदा, शुरू तुहानूं ऑनलाइन अकाउंट क्रिएट करना पैंदा, फिर अपने सबमिट करने पैंदे आ आइडेंटिटी डॉक्यूमेंट्स जिवें पासपोर्ट, आधार कार्ड, ड्राइविंग लाइसेंस या बर्थ सर्टिफिकेट। फिर तुहानूं नर्सिंग एजुकेशन फार्म सबमिट करना पैंदा जिहदे विच ट्रांसक्रिप्ट जिहड़ा हैगा तुहाडा कॉलेज, तुहाडी यूनिवर्सिटी भेजदी है एनएनएएस नूं, तुसीं डायरेक्ट नहीं भेजना, उन्होंने भेजना। फिर तुसीं जांदे हैगे पंजाब नर्सिंग रजिस्ट्रेशन कौंसल या जिहड़ी भी तुहाडी स्टेट की कौंसल है इंडिया दे विच, उहदे कोल जांदे हैगे, वो रजिस्ट्रेशन फार्म ते साइन करदी है ते उहदे नाल प्रूफ भेजदी है। फिर तुसीं एम्पलायर कोल जांदे हैगे जिहदे थ्रू तुसीं काम कीता सी इंडिया दे विच अपनी होम कंट्री, ते सबमिट करदे हो नर्सिंग प्रैक्टिस एम्पलायमेंट फार्म। उस तो बाद तुसी जिहड़ा 6वां स्टैप है तुसी सबमिट करना हुंदा हैगा अपना आयल्स दा स्कोर। तो लोएस्ट एक्सेप्टेबल स्कोर जिहड़ा हैगा, सुन लो, स्पीकिंग 7 है, लिसनिंग 7.5 है, रीडिंग 6.5 है, तो राइटिंग 7 है। तो आयल्स दा जिहड़ा हैगा वो स्कोर कितना चाहिए,
7 ਚਾਹੀਦਾ ਸਪੀਕਿੰਗ 'ਚ, ਲਿਸਨਿੰਗ ਵਿੱਚ 7.5 ਚਾਹੀਦਾ, ਰੀਡਿੰਗ ਵਿੱਚ 6.5 ਚਾਹੀਦਾ, ਰਾਈਟਿੰਗ 7 ਚਾਹੀਦਾ, ਓਵਰਆਲ 7 ਚਾਹੀਦਾ, ਅਕੈਡਮਿਕ ਫਾਰਮੈਟ ਚਾਹੀਦਾ। ਇਸ ਤੋਂ ਇਲਾਵਾ ਜਿਹੜੇ ਬੱਚੇ ਨੂੰ ਆਇਲਸ ਔਖਾ ਲੱਗਦਾ, ਜਿਹੜੇ ਬੱਚੇ, ਤਾਂ ਉਹ ਕੈਨੇਡੀਅਨ ਇੰਗਲਿਸ਼ ਲੈਂਗੁਏਜ ਬੈਂਚਮਾਰਕ ਅਸੈਸਮੈਂਟ ਫੋਰ ਨਰਸਿਸ ਯੂਜ ਕਰਦੇ ਹੈ, ਜਿਹਨੂੰ ਸੈਲਬੈਨ ਕਹਿੰਦੇ ਹੈ, CELBAN, ਕੈਨੇਡੀਅਨ ਇੰਗਲਿਸ਼ ਲੈਂਗੁਏਜ ਬੈਂਚਮਾਰਕ ਅਸੈਸਮੈਂਟ ਫੋਰ ਨਰਸਿਸ। ਤਾਂ ਇਹ ਬਹੁਤ ਆਸਾਨ ਹੈ ਕਿਉਂਕਿ ਇਹਦੇ ਮੈਡੀਕਲ ਟਰਮੀਨੋਲੋਜੀ ਯੂਜ਼ ਹੁੰਦੀ ਹੈਗੀ, ਅਤੇ ਆਇਲਸ ਨਾਲੋਂ ਕਿਤੇ ਜਲਦੀ ਕਰੈਕ ਕਰ ਲੈਂਦਾ ਹੈਗਾ। ਤਾਂ ਲੋਐਸਟ ਅਸੈਪਟੇਬਲ ਸਕੋਰ ਜਿਹੜੇ ਹੈਗੇ ਉਹ ਹੈਗੇ ਸਪੀਕਿੰਗ 8, ਲਿਸਨਿੰਗ 10, ਰੀਡਿੰਗ 8, ਰਾਈਟਿੰਗ 7। ਤਾਂ ਤੁਸੀਂ ਇਹਨੂੰ ਵੀ ਅਕੈਡਮਿਕ ਫਾਰਮੈਟ ਵਿੱਚ ਕਰ ਸਕਦੇ ਹੈਗੇ। ਤੀਸਰੀ ਚੀਜ਼ ਹੈ TEF, ਜਿਹਨੂੰ ਟੈਸਟ ਦਾ ਐਵੈਲਿਊਸ਼ਨ ਦਾ ਫਰਾਂਸਿਸ ਕਹਿੰਦੇ ਹੈਗੇ। ਤਾਂ ਲੋਐਸਟ ਅਸੈਪਟੇਬਲ ਸਕੋਰ ਸਪੀਕਿੰਗ 5, ਲਿਸਨਿੰਗ 5, ਰੀਡਿੰਗ 4, ਰਾਈਟਿੰਗ 4, ਵੋਕੈਬਲਰੀ 4, ਅਕੈਡਮਿਕ ਫਾਰਮੈਟ ਦੇ ਵਿੱਚ। ਤਾਂ ਤੁਸੀਂ ਉਸ ਹਿਸਾਬ ਦੇ ਨਾਲ, ਫਸਟ ਲੈਂਗੁਏਜ ਇੰਗਲਿਸ਼ ਹੈ ਜਾਂ ਫਰੈਂਚ ਹੈ, ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੈਗੇ। ਯੂ ਕੈਨ ਸ਼ੋ ਐਵੀਡੈਂਸ ਦੈਟ ਯੂ ਹੈਵ ਸੇਫਲੀ ਪ੍ਰੈਕਟਿਸ ਨਰਸਿੰਗ ਵਿਦ ਇਨ 2 ਈਅਰ, ਵੇਅਰ ਦੀ ਮੇਨ ਲੈਂਗੁਏਜ ਯੂਜ਼ ਵਾਜ਼ ਇੰਗਲਿਸ਼ ਔਰ ਫਰੈਂਚ। ਤਾਂ ਉਹ ਚੀਜ਼ ਮੇਨ ਹੁੰਦੀ ਹੈਗੀ। ਔਨਲਾਈਨ ਅਤੇ ਡਿਸਟੈਂਸ ਐਜੂਕੇਸ਼ਨ ਪ੍ਰੋਗਰਾਮਸ ਨਹੀਂ ਅਸੈਪਟ ਕੀਤੇ ਜਾਂਦੇ, ਔਨਲਾਈਨ ਅਤੇ ਡਿਸਟੈਂਸ ਐਜੂਕੇਸ਼ਨ ਪ੍ਰੋਗਰਾਮ ਬਿਲਕੁਲ ਅਸੈਪਟ ਨਹੀਂ ਕੀਤੇ ਜਾਂਦੇ, ਇਹ ਯਾਦ ਰੱਖਣਾ ਹੈਗਾ। ਤਾਂ ਇਹ ਇਹਨਾਂ ਦੀ ਪੂਰੀ ਵੈਬਸਾਈਟ ਦੇ ਵਿੱਚ ਇਹ ਚੀਜ਼ ਲਿਖੀ ਹੈ। ਤਾਂ NNAS ਕੀ ਕਰਦਾ ਹੈਗਾ, NNAS ਐਡਵਾਈਜ਼ਰੀ ਰਿਪੋਰਟ ਜਾਰੀ ਕਰਦਾ, ਜਦੋਂ ਉਹਦੇ ਕੋਲ ਸਾਰੀਆਂ ਚੀਜ਼ਾਂ ਪਹੁੰਚ ਜਾਂਦੀਆਂ। ਐਡਵਾਈਜ਼ਰੀ ਰਿਪੋਰਟ ਜਦੋਂ ਜਾਰੀ ਕਰਦਾ ਹੈਗਾ, ਤਾਂ ਫਿਰ ਉਹ ਭੇਜ ਦਿੰਦਾ ਤੁਹਾਡੀ ਪ੍ਰੋਵਿੰਸ ਨੂੰ ਜਿੱਥੇ ਤੁਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹੈਗੇ। ਤਾਂ ਉਹ ਜਿਵੇਂ ਮੰਨ ਲਓ ਓਨਟੇਰੀਓ ਵਿੱਚ, ਤਾਂ ਓਨਟੇਰੀਓ ਦਾ ਜਿਹੜੀ ਪ੍ਰੋਵਿੰਸ ਦੀ ਰੈਗੂਲੇਟਰੀ ਬੋਡੀ ਹੈ ਉਹਨੂੰ CNO ਕਹਿੰਦੇ ਹੈ। CNO ਦਾ ਮਤਲਬ ਹੈਗਾ ਬੇਸਿਕਲੀ ਕਾਲਜ ਆਫ ਨਰਸਿੰਗ ਓਨਟੇਰੀਓ, ਇਹ ਬਿਲਕੁਲ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਵਾਂਗ ਹੈ। ਤਾਂ ਉਹ ਉੱਥੇ ਫਿਰ ਆਪਾਂ ਨੂੰ ਅਕਾਊਂਟ ਸੈੱਟ ਕਰਨਾ ਪੈਂਦਾ, ਡਾਕੂਮੈਂਟ ਭੇਜਣੇ ਪੈਂਦੇ ਹੈ, ਅਤੇ ਫਿਰ CNO ਜਿਹੜਾ ਹੈਗਾ ਉਹ ਅਸੈਸ ਕਰਦਾ ਹੈਗਾ ਕਿ ਜਿਹੜਾ ਬੰਦਾ ਇੰਟਰਨੈਸ਼ਨਲ ਇੰਗਲਿਸ਼ ਲੈਂਗੁਏਜ, ਇੰਟਰਨੈਸ਼ਨਲ ਫੋਰਨ ਐਜੂਕੇਟਿਡ ਪੜ੍ਹ ਕੇ ਆਇਆ ਨਰਸਿੰਗ, ਉਹਦੇ ਪੜ੍ਹਾਈ ਵਿੱਚ, ਉਹਦੇ ਐਕਸਪੀਰੀਅੰਸ ਵਿੱਚ, ਉਹਦੇ ਰਜਿਸਟ੍ਰੇਸ਼ਨ ਵਿੱਚ ਕੀ ਕਮੀ ਹੈ, ਗੈਪਸ ਨੂੰ ਲੱਭਦਾ ਹੈਗਾ, ਅਤੇ ਗੈਪਸ ਨੂੰ ਲੱਭਦਾ ਹੈਗਾ ਅਤੇ ਫਿਰ ਉਹ ਰਿਕਮੈਂਡ ਕਰਦਾ ਹੈਗਾ ਕਿ ਬੰਦਾ ਔਸਕੀ ਕਰੇ। ਔਸਕੀ ਹੋਰ ਟੈਸਟ ਹੈ, ਤਾਂ ਉਹ ਟੈਸਟ ਕਰੇ ਅਤੇ ਫਿਰ ਐਨਕਲੈਕਸ ਨੂੰ ਜਾਏ। ਤਾਂ ਇਹਦਾ ਮਤਲਬ ਇਹ ਹੈ ਕਿ ਉਹ ਪਹਿਲਾ ਸਟੈਪ ਆਪਾਂ ਨੇ NNAS ਦੇ ਵਿੱਚ ਕਲੀਅਰ ਕਰ ਲਿਆ। NNAS ਨੇ ਐਡਵਾਈਜ਼ਰੀ ਰਿਪੋਰਟ ਭੇਜ ਦੇਣੀ ਹੈ ਤੁਹਾਡੀ ਰੈਗੂਲੇਟਰੀ ਬੋਡੀ ਨੂੰ, ਜਿਸ ਪ੍ਰੋਵਿੰਸ ਵਿੱਚ ਤੁਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹੋ। ਤਾਂ ਉੱਥੇ ਜਿਵੇਂ ਓਨਟੇਰੀਓ ਵਿੱਚ, ਤਾਂ ਓਨਟੇਰੀਓ ਦੀ ਜਿਹੜੀ ਬੋਡੀ ਹੈ ਰੈਗੂਲੇਟਰੀ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਵਰਗੀ, ਉਹਨੂੰ CNO ਕਹਿੰਦੇ ਹੈ, ਕਾਲਜ ਆਫ ਨਰਸਿੰਗ ਓਨਟੇਰੀਓ ਦੇ ਵਿੱਚ। ਉਹ ਫਿਰ ਉਹਦੇ 'ਚ ਫਿਰ ਦੁਬਾਰਾ ਅਕਾਊਂਟ ਸੈੱਟ ਕਰਨਾ ਪੈਂਦਾ ਜਾ ਕੇ, ਅਤੇ ਫਿਰ ਆਪਾਂ ਨੂੰ ਉਹ ਦੱਸਦੇ ਹਾਂ ਵੀ ਸਕਿੱਲ ਗੈਪ ਹੈ। ਹੁਣ ਜਿਹੜੇ ਬੰਦੇ ਔਸਕੀ ਨਹੀਂ ਕਰਨਾ ਚਾਹੁੰਦੇ, ਜਿਨ੍ਹਾਂ ਦੇ ਸਕਿੱਲ ਗੈਪ ਹੈ, ਉਹ ਟੈਸਟ ਔਖਾ ਹੁੰਦਾ ਹੈਗਾ ਥੋੜ੍ਹਾ ਜਿਹਾ, ਤਾਂ ਫਿਰ ਕੁਛ ਕੋਰਸਿਸ ਹੈ ਜਿਨ੍ਹਾਂ ਨੂੰ ਗ੍ਰੈਜੂਏਟ ਸਰਟੀਫਿਕੇਟ ਕੋਰਸਿਸ ਕਹਿੰਦੇ ਹੈ, ਤਾਂ ਉਹ ਗ੍ਰੈਜੂਏਟ ਸਰਟੀਫਿਕੇਟ ਕੋਰਸਿਸ ਕਰ ਸਕਦੇ ਹੈਗੇ। ਅਤੇ ਗ੍ਰੈਜੂਏਟ ਸਰਟੀਫਿਕੇਟ ਕੋਰਸਿਸ ਦੇ ਨਾਲ ਆਪਾਂ ਫਿਰ ਡਾਇਰੈਕਟ ਜਿਹੜਾ ਹੈਗਾ ਐਨਕਲੈਕਸ ਦੇ ਸਕਦੇ ਹਾਂ, ਜਿਹੜਾ ਕਿ ਮੇਨ ਐਨਕਲੈਕਸ ਪਾਸ ਕਰਨਾ, ਜਾਂ ਐਨਕਲੈਕਸ RN ਦੇ ਸਕਦੇ ਹਾਂ, ਜਾਂ ਐਨਕਲੈਕਸ ਜਿਹੜਾ LPN ਦੇ ਸਕਦੇ ਹੈਗੇ। ਤਾਂ ਗ੍ਰੈਜੂਏਟ ਸਰਟੀਫਿਕੇਟ ਕੋਰਸ ਜਿਹੜੇ ਹੈਗੇ ਉਹ ਪੈਲੀਏਟਿਵ ਕੇਅਰ ਦੇ ਵਿੱਚ ਹੈਗੇ, ਕੋਰੋਨਰੀ ਦੇ ਵਿੱਚ ਹੈਗੇ। ਗ੍ਰੈਜੂਏਟ ਸਰਟੀਫਿਕੇਟ ਤੁਸੀਂ ਕੈਨੇਡਾ ਪਾਓ ਫੋਰ IEN, ਤਾਂ ਤੁਹਾਡੇ ਸਾਹਮਣੇ ਆ ਜਾਣਗੇ, ਤੁਸੀਂ ਪਾਓਗੇ। ਤਾਂ ਉਹ ਜਿਹੜੇ ਹੈਗੇ, ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਹੋ ਇੱਕ ਤਰ੍ਹਾਂ ਦੇ, ਕਿ ਉਹ ਇੱਕ ਤਰ੍ਹਾਂ ਦੇ ਬ੍ਰਿਜਿੰਗ ਕੋਰਸ ਹੀ ਹੁੰਦੇ ਹੈਗੇ, ਜਿਹਨੂੰ ਗ੍ਰੈਜੂਏਟ ਸਰਟੀਫਿਕੇਟ ਕੋਰਸ, ਇਹ 1 ਸਾਲ ਦੇ ਹੁੰਦੇ ਹੈਗੇ ਫੋਰ IEN। ਨੈੱਟ 'ਤੇ ਪਾਓ ਤੁਸੀਂ ਇੰਟਰਨੈਸ਼ਨਲ ਐਜੂਕੇਟਿਡ ਨਰਸ। ਇਹਦੇ ਬਹੁਤ ਅੱਛੇ ਕਾਲਜ ਜਿਵੇਂ ਨਿਆਗਰਾ ਕਾਲਜ ਹੈ, ਸੈਨਿਕਾ ਕਾਲਜ ਹੈ, ਸੈਂਟੀਨਲ ਕਾਲਜ ਹੈ, ਤਾਂ ਇਹਨਾਂ ਦੇ ਵਿੱਚ ਇਹ ਕੋਰਸ ਪਾਏ ਜਾਂਦੇ ਹੈਗੇ। ਤਾਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਗਾਈਡ ਦੇ ਰਿਹਾ ਉਹ ਕਿਹੜੇ ਕਿਹੜੇ ਪੈਲੀਏਟਿਵ ਕੇਅਰ ਦੇ ਹੋ ਸਕਦੇ ਹੈ ਨਰਸਿੰਗ ਦੇ।
मैं उन्हां दी साइट ते ही जा रहा हां। ਤਾਂ ਪੈਲੀਏਟਿਵ ਕੇਅਰ ਦੇ ਕੋਰਨਰੀ ਦੇ ਹੋ ਸਕਦੇ ਆ, ਮੈਂਟਲ ਹੈਲਥ ਦੇ ਹੋ ਸਕਦੇ ਆ, ਤਾਂ ਤੁਸੀਂ ਉਹ ਚੂਜ਼ ਕਰ ਸਕਦੇ ਹੈਗੇ। ਤਾਂ ਦੋਸਤੋ ਕਦੀ ਵੀ ਆਪਣੀ NNAS ਦੇ ਵਿੱਚ ਜਦੋਂ ਵੀ ਆਪਾਂ ਨੇ ਅਪਲਾਈ ਕਰਨਾ ਹੈ ਜਾਂ ਆਪਾਂ ਨੇ ਜਿਹੜਾ ਕੋਰਸ ਵੀ ਇੰਡੀਆ ਤੋਂ BSc ਨਰਸਿੰਗ ਤੋਂ ਬਾਅਦ ਇੱਧਰ ਨੂੰ ਆਉਣਾ ਹੈ, GNM ਤੋਂ ਬਾਅਦ ਇੱਧਰ ਨੂੰ ਆਉਣਾ ਹੈ, ਤਾਂ ਕਿ ਆਖਰੀ ਟਾਰਗੇਟ ਆਪਣਾ RN ਹੋਵੇ, ਚਾਹੇ ਉਹ ਐਨਕਲੈਕਸ ਦੇ ਥਰੂ ਹੀ ਹੋਏਗਾ ਕਿਉਂਕਿ ਐਨਕਲੈਕਸ ਤਾਂ ਦੇਣਾ ਹੀ ਪੈਣਾ ਆਪਾਂ ਨੂੰ ਟੈਸਟ ਐਂਡ ਵਿੱਚ। ਅਤੇ ਉਹਦੇ ਵਿੱਚ ਆਪਾਂ ਇਹ ਦੇਖੀਏ ਕਿ ਆਪਣੇ ਕੋਰਸ ਦੇ ਵਿੱਚ ਇੰਟਰਨਸ਼ਿਪ ਹੋਵੇ, ਕਲੀਨੀਕਲ ਆਰਜ਼ ਹੋਣ। ਅਗਰ ਆਪਣੇ ਇੰਟਰਨਸ਼ਿਪ ਨਹੀਂ ਹੈ, ਕਲੀਨੀਕਲ ਆਰਜ਼ ਨਹੀਂ ਹੈ, ਤਾਂ ਆਪਣੇ ਜਿਹੜੇ ਸਕਿੱਲ ਗੈਪ ਹੈ, ਇੰਡੀਆ ਦੀ BSc ਨਰਸਿੰਗ GNM ਦੇ ਵਿੱਚ ਆਪਾਂ ਨੇ ਜੋ ਉੱਥੇ ਕੀਤਾ ਅਤੇ ਜੋ ਰਹਿ ਗਿਆ ਕੈਨੇਡਾ ਦੇ ਇਕੁਲੈਂਸ ਆਉਣ ਦੇ ਬਰਾਬਰ, ਇਹਦੇ ਬਰਾਬਰ ਆਉਣ ਦੇ ਬਰਾਬਰ, ਉਹ ਉੱਥੇ ਦਾ ਉੱਥੇ ਰਹਿ ਜਾਏਗਾ। ਤਾਂ ਤੁਸੀਂ ਗਲਤੀ ਨਾਲ ਕੋਈ ਐਸਾ ਕੋਰਸ ਜਿਹੜਾ ਕਿ ਏਜੰਟ ਪੜ੍ਹਿਆ ਨਾ ਹੋਵੇ, ਇਮੀਗ੍ਰੇਸ਼ਨ ਲਾਇਰ ਜਿਹਨੂੰ ਨਰਸਿੰਗ ਦੀ ਨੌਲੇਜ ਬਿਲਕੁਲ ਨਾ ਹੋਵੇ, ਹਰ ਬੰਦੇ ਨੂੰ ਪੂਰੀ ਨੌਲੇਜ ਨਹੀਂ ਹੋ ਸਕਦੀ। ਅਖਬਾਰ ਆਪਾਂ ਪੜ੍ਹਦੇ ਹਾਂ ਤਾਂ ਕੁਛ ਪੋਰਸ਼ਨ ਛੱਡ ਦਿੰਦੇ ਹਾਂ, ਸਪੋਰਟਸ ਦਾ ਛੱਡ ਦਿੰਦੇ ਹਾਂ, ਸਿਚੁਏਸ਼ਨ ਵੇਖਣ ਵਾਲਾ ਛੱਡ ਦਿੰਦੇ, ਜਿਹੜਾ ਸਾਡਾ ਇੰਟਰਸਟ ਦਾ ਹੀ ਨਹੀਂ ਹੈ। ਅਤੇ ਨੈਚੁਰਲੀ ਇੱਕ ਵਕੀਲ ਵੀ, ਇਮੀਗ੍ਰੇਸ਼ਨ ਲਾਇਰ ਵੀ ਕੈਨੇਡਾ ਦੇ ਕੁਛ ਚੀਜ਼ਾਂ ਬਾਰੇ ਜਾਣਦਾ ਹੋਏਗਾ। ਮੈਨੂੰ ਬਹੁਤ ਸਾਰੇ ਵਕੀਲ ਜਾਣਦੇ ਹਾਂ ਜਿਨ੍ਹਾਂ ਨੂੰ ਵੈਸ ਬਾਰੇ ਹੀ ਪੂਰੀ ਨੌਲੇਜ ਨਹੀਂ ਹੈ। ICAS ICS ਦਾ ਅਲੱਗ ਗੱਲ ਹੈ। ਅੱਛਾ ਲੱਗਿਆ ਤਾਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਸਾਡਾ ਚੈਨਲ ਬਹੁਤ ਜ਼ਰੂਰੀ ਹੈ ਇਹ ਗੱਲ ਕਰਨ ਵਾਸਤੇ। ਅਤੇ ਅਗਰ ਤੁਹਾਨੂੰ ਕੋਈ ਕੁਐਰੀ ਹੈ ਤਾਂ ਵਟਸਐਪ ਦੇ ਉੱਪਰ ਹੀ ਕਿਰਪਾ ਕਰਕੇ ਤੁਸੀਂ ਉਹ ਲਿਖ ਸਕਦੇ ਹੈਗੇ ਸਾਨੂੰ 9872468540। ਅਗਰ ਤੁਹਾਨੂੰ NNAS, ਸੈਲਬੈਨ, ਐਨਕਲੈਕਸ ਇਹਨਾਂ ਚੀਜ਼ਾਂ ਤੋਂ ਬੜਾ ਹੀ ਐਲਰਜੀ ਹੈ ਅਤੇ ਤੁਸੀਂ ਕਹਿੰਦੇ ਵੀ ਇੰਨੀ ਮਿਹਨਤ ਨਹੀਂ ਕਰ ਸਕਦੇ, ਅਸੀਂ ਜ਼ਿਆਦਾ ਪੈਸੇ ਨਹੀਂ ਕਮਾਉਣੇ, ਤਾਂ ਇੱਥੇ ਆ ਜਾਓ, 6 ਮਹੀਨੇ ਦਾ ਨੈਨੀ ਦਾ ਔਨਲਾਈਨ ਕੋਰਸਪੋਡੈਂਸ ਜਾਂ ਰੈਗੂਲਰ ਕੋਰਸ ਕਰੋ ਜਾਂ ਚੋਇਸ ਬੇਸ ਕ੍ਰੈਡਿਟ ਟ੍ਰਾਂਸਫਰ ਦੇ ਨਾਲ ਕਰੋ, ਤਾਂ ਫਿਰ ਨੈਨੀ ਦੇ ਬੇਸ 'ਤੇ ਤੁਸੀਂ ਉੱਧਰੋਂ ਜੋਬ ਔਫਰ ਅਗਰ ਲੈ ਲੈਂਦੇ ਹੈਗੇ, IELTS 5 ਈਚ ਵੀ ਲੈ ਲੈਂਦੇ ਹੈ, ਤਾਂ ਵਰਕ ਪਰਮਿਟ ਮਿਲ ਜਾਂਦਾ ਅਤੇ PR ਮਿਲ ਜਾਂਦੀ ਹੈ ਫੈਮਿਲੀ ਸਮੇਤ। PR ਹੋਣਾ ਇੱਕ ਬੜੀ ਅਲੱਗ ਜਿਹੀ ਗੱਲ ਹੈ, ਉੱਥੇ ਕੰਮ ਮਿਲਣਾ ਆਪਣੇ ਕੁਆਲੀਫਿਕੇਸ਼ਨ ਨਾਲ ਉਹ ਅਲੱਗ ਗੱਲ ਹੈ। ਕੰਮ ਨੈਚੁਰਲੀ ਨਰਸਿੰਗ ਕਰਕੇ ਚੱਲੇ ਹੋ ਅਤੇ ਨਰਸਿੰਗ ਦੇ ਨਾਲ ਸੰਬੰਧਿਤ ਕੰਮ 90% ਲੋਕ ਨਹੀਂ ਕਰਦੇ, ਕਿਉਂਕਿ ਰਸਤੇ ਦੇ ਵਿੱਚ ਹਰਡਲਸ ਹੈਗੀਆਂ। ਤਾਂ ਇਸ ਕਰਕੇ ਉਹ ਤੁਸੀਂ ਸੋਲਵ ਕਰਨੀ ਹੈ ਕਿ ਤੁਸੀਂ ਨੈਨੀ ਵੱਲ ਨੂੰ ਜਾਣਾ, ਕੇਅਰ ਗਿਵਰ ਨੂੰ ਜਾਣਾ, PSW ਨੂੰ ਜਾਣਾ, ਹੋਮ ਹੈਲਥ AD ਨੂੰ ਜਾਣਾ ਕਿ ਗ੍ਰੈਜੂਏਟ ਸਰਟੀਫਿਕੇਟ, ਪੈਲੀਏਟਿਵ ਕੇਅਰ, ਕੋਰਨਰੀ ਕੇਅਰ, ਮੈਂਟਲ ਹੈਲਥ ਜਾਂ ਨਰਸਿੰਗ ਮੈਨੇਜਮੈਂਟ 'ਚ ਜਾਣਾ। ਠੀਕ ਹੈ ਦੋਸਤੋ, ਵੈਬਸਾਈਟ ਜ਼ਰੂਰ ਦੇਖੋ, WWW ਪੈਰਾਮੈਡੀਕਲ ਇੰਡੀਆ .com। ਧੰਨਵਾਦ ਦੋਸਤੋ।